ਬਸ ਠੀਕ ਆ। ਅਸਲ ਚ ਯਾਰ ਵੀਡੀਓ ਅਸੀਂ ਪਹਿਲਾਂ ਬਣਾਉਣ ਲੱਗ ਗਏ ਤੇ ਉਹ ਕੱਟ ਗਈ ਸਾਡੀ ਵੀਡੀਓ, ਉਹ ਸਾਡੀ ਵੀਡੀਓ ਵਿੱਚੋਂ ਕੱਟੀ ਗਈ। ਤੇ ਇੱਕ ਤੁਹਾਨੂੰ ਪਤਾ ਵੀ ਬਹੁਤ ਘੱਟ ਐਡਿਟ ਕਰਾਉਣਾ ਮੈਂ, ਉਹਦਾ ਐਡਿਟ ਉਦੋਂ ਤਾਂ ਜ਼ਰੂਰ ਕਰਾਉਣੇ ਪੈਂਦੇ ਜਦੋਂ ਟੋਟੇ ਵਾਲੇ ਹੋ ਜਾਂਦੇ ਆ, ਹਜੇ ਸ਼ੁਰੂ ਹੀ ਕੀਤੀ ਸਹੀ ਦੁਬਾਰੇ ਸ਼ੁਰੂ ਕਰ ਲਈ। ਹੁਣ ਮੈਂ ਤੁਹਾਨੂੰ ਦੱਸ ਦਿਆਂ ਮੇਰੇ ਨਾਲ ਬੈਠਾ ਰੂਬੀ ਚੱਠਾ, ਜਿੰਨੇ ਤੁਸੀਂ ਮੈਨੂੰ ਜਾਣਦੇ ਹੋ ਮੈਨੂੰ ਲੱਗਦਾ ਇਹ ਤੁਸੀਂ ਸਾਰੇ ਜਾਣਦੇ ਹੋਵੋਗੇ ਕਿਉਂਕਿ ਅਕਸਰ ਰੂਬੀ ਦੇ ਮੈਂ ਇੱਕ ਦੂਜੇ ਦੀਆਂ ਚੀਜ਼ਾਂ ਸ਼ੇਅਰ ਕਰਦੇ ਰਹਿੰਦੇ ਹਾਂ। ਇਹ ਜਿਹੜਾ ਆਪਾਂ ਪ੍ਰੋਗਰਾਮ ਕਰ ਦਿੰਦੇ ਹਾਂ ਲਿਖਣ ਵਾਲਿਆਂ ਨਾਲ, ਅਕਸਰ ਆਪਣੀ ਜਿਹੜੀ ਗੱਲਬਾਤ ਹੁੰਦੀ ਆ ਉਹਨਾਂ ਲਿਖਣ ਵਾਲਿਆਂ ਚੋਂ ਇੱਕ ਵਧੀਆ ਲਿਖਣ ਵਾਲਾ ਰੂਬੀ ਚੱਠਾ ਨਵੇਂ ਮੁੰਡਿਆਂ ਚੋਂ ਬਾਈ ਦਾ, ਮਤਲਬ ਕਿ ਵੱਡਾ ਪਣ ਇਹ ਮੈਂ ਹਨਾ ਬਾਈ ਕਹਿ ਰਿਹਾ ਹੈ ਜੀ। ਨਹੀਂ ਉਹ ਨਹੀਂ ਗੱਲ, ਮੈਂ 2015 ਤੋਂ ਇਹਨੂੰ ਜਾਣਦਾ। ਇਹ ਪਹਿਲਾਂ ਫੇਸਬੁੱਕ ਤੇ ਉਹ ਸ਼ਾਇਰੀ ਬੋਲ ਕੇ ਪਾਉਂਦਾ ਹੁੰਦਾ ਸੀ, ਛੋਟੇ ਛੋਟੇ ਸ਼ੇਅਰ ਤੇ। ਉਦੋਂ ਮੈਂ ਰੂਬੀ ਤੈਨੂੰ ਸੰਪਰਕ ਕੀਤਾ, ਮੈਂ ਇਹਦਾ ਨੰਬਰ ਲਿਆ ਕੇ ਫੇਸਬੁੱਕ ਦਾ ਤਾਂ ਇਹਨੂੰ ਫੋਨ ਕੀਤਾ, ਮੈਨੂੰ ਵਧੀਆ ਲੱਗਿਆ ਉਦੋਂ ਤੋਂ ਬਾਈ ਨਾਲ, ਮਤਲਬ ਕਿ ਵੀ ਗੱਲਬਾਤ ਮੈਨੂੰ ਜ਼ਰੂਰ ਕਰਨੀ ਚਾਹੀਦੀ ਆ। ਇੱਕ ਇਹਨੇ ਲੋਕ ਤੱਥ ਜਿਹੜਾ ਮੈਨੂੰ ਹੁਣੇ ਸੁਣਾ ਕੇ ਹਟਿਆ, ਬਾਹਲਾ ਵਧੀਆ ਪੈਸੇ ਤੇ। ਅਸਲ ਚ ਪਹਿਲਾਂ ਆਪਾਂ ਸ਼ੁਰੂ ਹੀ ਉੱਥੋਂ ਕਰਦੇ ਹਾਂ, ਤੁਹਾਨੂੰ ਪਤਾ ਲੱਗ ਜੂ ਰੂਬੀ ਦੀ ਕਲਮ ਦਾ ਟੇਸਟ ਕੀ ਆ। ਉਦਾਂ ਦੇ 8-10 ਗਾਣੇ ਆ ਚੁੱਕੇ ਨੇ ਤੇ ਅੱਗੇ ਕੰਟੀਨਿਊ ਬਹੁਤ ਗਾਣੇ ਬਣੇ ਪਏ ਨੇ, ਹਨਾ। ਉਦਾਂ ਹੀ ਸ਼ਾਇਰ ਆ, ਯਾਨੀ ਕਿ ਮੁਹੱਬਤ ਦੀਆਂ ਗੱਲਾਂ ਬਹੁਤ ਲਿਖਦਾ, ਬਹੁਤ ਥੋੜੇ ਬੰਦੇ ਲਿਖਦੇ ਨੇ। ਪਰ ਪਹਿਲਾਂ ਤੁਹਾਨੂੰ ਉਹ ਲੋਕ ਦੱਸੋ ਪੈਸੇ ਵਾਲੀਆਂ ਗੱਲਾਂ ਰੂਬੀ ਸੁਣਾ ਸਾਡੇ, ਅਸੀਂ ਪਹਿਲਾਂ ਵੀਡੀਓ ਕੱਟ ਗਈ ਸੀ, ਹਾਂ ਉਹਦੇ ਹੀ ਸੁਣਾ ਲਿਆ ਸੀ ਅਸੀਂ ਉਹ ਵੀਡੀਓ, 2-3 ਮਿੰਟ ਦੀ ਮੋਢੀ ਅਸੀਂ ਉਹਦੇ ਨਾਲ ਬੰਨਿਆ ਸੀ ਉਹਦਾ, ਤੇ ਉਹ ਸਹੀ ਸੁਣਾਉਂਦੇ ਤੁਹਾਨੂੰ ਮੇਰੇ ਸੱਚੀ ਦਿਲ ਦੇ ਕਰੀਬਾ। ਠੀਕ ਹੈ ਨਾ, ਹੋ ਰੱਬ ਵੀ ਬਕਾਤਾ ਇਹਨੇ ਜੱਗ ਵੀ ਬਕਾਤਾ, ਸਾਉ ਵੀ ਬਕਾਤਾ ਨਾਲੇ ਠੱਗ ਵੀ ਬਕਾਤਾ, ਭੁੱਖ ਵੀ ਬਕਾਤੀ ਇਹਨੇ ਰੱਜ ਵੀ ਬਕਾਤਾ, ਨਾਲੇ ਵਿਕ ਗਈ ਜ਼ਮੀਰ ਨਾਲੇ ਕੱਦ ਵੀ ਬਕਾਤਾ, ਸਭ ਨੂੰ ਨਚਾਉਂਦਾ ਇਹ ਕੰਮ ਆ ਜੀ ਕੈਸਾ, ਹਰ ਚੀਜ਼ ਆ ਬਕਾਊ ਤੇਰੀ ਜੇਬ 'ਚ ਜੇ ਪੈਸਾ, ਹਰ ਚੀਜ਼ ਆ ਬਕਾਊ ਤੇਰੀ ਜੇਬ 'ਚ ਜੇ ਪੈਸਾ, ਜਾਣਗੇ ਮਟਾਏ ਕਰ ਜਿੰਨੇ ਵੀ ਤੂੰ ਪਾਪੇ ਇੱਥੇ, ਪੁੱਤ ਨਾ ਮਾਵਾਂ ਦੇ ਨਾਲੇ ਧੀਆਂ ਦੇ ਨਾ ਬਾਪੇ ਇੱਥੇ, ਪੈਸਿਆਂ ਦੇ ਸਿਰ ਤੋਂ ਗੁਨਾਹ ਹੁੰਦੇ ਮਾਫੇ ਇੱਥੇ, ਬਣ ਗਿਆ ਰੱਬ ਪੈਸਾ ਗੱਲ ਆ ਜੀ ਸਾਫੇ ਇੱਥੇ, ਬਣ ਜਾਂਦੇ ਕੰਮ ਜਿੱਥੇ ਨਾਮੇ ਇਹਦਾ ਲੈਤਾ, ਹਰ ਚੀਜ਼ ਆ ਬਕਾਊ ਤੇਰੀ ਜੇਬ 'ਚ ਜੇ ਪੈਸਾ, ਹਰ ਚੀਜ਼ ਆ ਬਕਾਊ ਤੇਰੀ ਜੇਬ 'ਚ ਜੇ ਪੈਸਾ, ਟੱਕਿਆਂ ਦਾ ਕਾਰਨ ਤੇ ਰੀਜ਼ਨ ਏ ਤਾੜੀਆਂ ਦਾ, ਇਹੀ ਜ਼ਿੰਮੇਵਾਰ ਤਕਦੀਰਾਂ ਇੱਥੇ ਮਾੜੀਆਂ ਦਾ, ਹੋ ਕੇ ਮਜਬੂਰ ਰੂਬੀ ਚੱਠੇ ਆ ਹਾਲਾਤਾਂ ਕੋਲੋਂ, ਇਹਨੇ ਹੀ ਬਕਾਤਾ ਇੱਥੇ ਜਿਸਮ ਕਵਾਰੀਆਂ ਦਾ, ਹਰ ਥਾਂ ਤੇ ਮੋਢੀ ਆ ਵਜੂਦ ਇਹਦਾ ਐਸਾ, ਹਰ ਚੀਜ਼ ਆ ਬਕਾਊ ਤੇਰੀ ਜੇਬ 'ਚ ਜੇ ਪੈਸਾ, ਹਰ ਚੀਜ਼ ਆ ਬਕਾਊ ਤੇਰੀ ਜੇਬ 'ਚ ਜੇ ਪੈਸਾ। ਜਮਾ ਖਰੀ ਗੱਲ ਆ, ਪਹਿਲਾਂ ਵੀ ਇਹ ਤਾਂ ਸੁਣ ਕੇ ਹਟਿਆ ਸੱਚੀ ਚ, ਤੇ ਅੱਜ ਕੱਲ 4 ਪੈਸੇ ਨੇ ਤਾਂ ਬੰਦਾ ਰੱਬ ਸਹੀ ਗੱਲ ਸਹੀ ਗੱਲ ਆ। ਮੈਂ ਸੱਚੀ ਸੱਚੀ ਮੇਰੇ ਵੀ ਦਿਲ ਦੇ ਬਹੁਤ ਨੇੜੇ ਆ ਗਾਣਾ ਇਹ ਵੀਰੇ, ਇਹਨੂੰ ਨਹੀਂ ਸੋਚ ਰਿਹਾ ਇਹਨੂੰ ਬਣਾ ਗਾਣੇ ਨੂੰ ਛੇਤੀ ਬਣਾਵਾਂਗੇ ਇਹਨੂੰ। ਹਾਂ ਬਹੁਤ ਬਹੁਤ ਵਧੀਆ ਗੱਲ ਆ ਇਹ। ਇੱਕ ਕੋਈ ਰੂਬੀ ਅਕਸਰ ਪਾਉਂਦਾ ਰਹਿੰਦਾ, ਤੁਸੀਂ ਰੂਬੀ ਚੱਠਾ ਇੰਸਟਾਗ੍ਰਾਮ ਤੇ ਵੀ ਜਦੋਂ ਫੋਲੋ ਕਰੋਗੇ ਵੀ ਤੂੰ ਮੇਰਾ ਪਹਿਲਾਂ ਦਿਲ ਤੋੜ ਜਾਂਦੀ ਤਾਂ ਮੈਂ ਪਹਿਲਾਂ ਲਿਖਣ ਲੱਗ ਜਾਂਦਾ, ਉਹ ਕੀ ਗੱਲਬਾਤ ਆ। ਬਸ ਖਿਆਲ ਆਉਂਦੇ ਰਹਿੰਦੇ ਨੇ, ਖਿਆਲ ਤਾਂ ਕਾਹਨੂੰ ਆਉਂਦੇ ਨੇ, ਨਹੀਂ ਮੈਂ ਦੱਸਦੇ ਫਿਰ ਚੱਲ ਕੋਈ ਨੀ ਨਾ, ਗੱਲ ਤਾਂ ਕੋਈ ਨਹੀਂ ਵੀਰੇ। ਨਹੀਂ ਹੁਣ ਇਹ 25 ਸਾਲ ਦਾ ਹੁਣ, ਤੇ ਇਹ ਕਹਿੰਦਾ ਇੱਕ ਬਾਈ ਨੇ ਵੀ ਉਦਾਂ ਦੀ ਗੱਲ ਲਿਖੀ ਸੀ ਵੀ ਉਹ ਦਿਲ ਟੁੱਟੇ ਤੋਂ ਬਣੇ ਗੀਤਕਾਰ ਜੋ ਲਿਖਿਆ, ਮੈਂ ਤਾਂ ਪੁੱਠੀ ਲਿਖੀ ਸੀ। ਨਹੀਂ ਨਹੀਂ ਉਹ ਬਈ ਐ ਹੋਈ ਸੀ, ਇਹਨੇ ਪਰਸੋਂ ਚ ਉੱਥੇ ਹੀ ਹੋਏ ਦਾ, ਹਾਂ 4-5 ਦਿਨ ਇਹਨੇ ਇੰਸਟਾਗ੍ਰਾਮ ਤੇ ਸਟੋਰੀ ਪਾਤੀ ਸੀ ਬਈ ਵੀ ਤੂੰ ਮੇਰਾ ਦਿਲ ਤੋੜਨ ਚ ਬਹੁਤ ਲੇਟ ਹੋ ਗਈ, ਵੀ ਮੈਂ ਤੈਨੂੰ ਪਤਾ ਮੇਰੇ ਤੋਂ ਕਿੰਨੇ ਸ਼ਹਿਰ ਅੱਗੇ ਲੱਗੇ, ਕਿੰਨੇ ਸ਼ਹਿਰ ਅੱਗੇ ਰਹਾਂਗੇ, ਤਾਂ ਮੈਂ ਉਹਨੂੰ ਲਿਖ ਕੇ ਭੇਜਤਾ ਵੀ ਉਹ ਕਿਸੇ ਵੀ ਆਜ਼ਾਦੀਆਂ ਦੇ ਲਿਖਦੇ ਦਿਲ ਟੁੱਟਿਆ ਤੋਂ ਬਣੇ ਗੀਤਕਾਰ ਜੋ। ਨਹੀਂ ਉਹਦਾ ਮੈਂ ਨਾ ਹੱਸਦਾ ਸੀਗਾ, ਚਲੋ ਉਹ ਕਿਸੇ ਗਾਣੇ ਦੀ ਮੇਰੇ ਦੀ ਲਾਈਨ, ਹਾਂ ਉਹ ਮੈਂ ਸੁਣਿਆ ਵੀਰੇ ਗਾਣਾ, ਹਾਂ ਤੇ ਪਰ ਨਹੀਂ ਫਿਰ ਇਹ ਕਿਵੇਂ ਦਿਲ ਵਾਲੀ ਖੇਡ ਤੂੰ ਬਾਹਲੀ ਲਿਖਦਾ ਇਹ। ਬਸ ਦਿਲਾਂ ਨਾਲ ਕੀ ਕਹਿ ਸਕਦੇ ਮੈਨੂੰ, ਕਿਤੇ ਡਿਵਾਈਨ ਕਰਾਂ ਤੇ ਕੈਮਰੇ ਦੇ ਵੀਰੇ, ਨਹੀਂ ਫਿਰ ਕੀ ਹੋਰ ਬਸ ਨਾ ਨਾ ਹੈ ਕੁਛ ਨਹੀਂ, ਬਸ ਖਿਆਲ ਨਹੀਂ ਵੀਰੇ ਅਕਸਰ ਕੈਮਰੇ ਮੂੰਹ ਦੇ ਸਾਰੇ ਸਾਹ ਦੀ ਕਿਉਂ ਆਉਂਦੇ ਨੇ ਨਾ ਆਪਾਂ ਵੀਰੇ ਊਂ ਵੀ ਸਾਹ ਲਿਆ, ਨਹੀਂ ਊਂ ਤਾਂ ਬੰਦਾ ਸਾਹ ਰਹਾ, ਪਰ ਐਂ ਫਿਰ ਉਹ ਛੱਲਿਆਂ ਛੁੱਲਿਆਂ ਦੀਆਂ ਗੱਲਾਂ ਕਿਵੇਂ ਲਿਖਣਾ। ਬਸ ਉਹ ਖਿਆਲ ਆ ਜਾਂਦੇ ਨੇ ਵੀਰੇ, ਹੁਣ ਤੁਸੀਂ ਮੈਨੂੰ ਹੁਣ ਪੂਰਾ ਨਰਵਸ ਕਰ ਰਹੇ ਹੋ, ਚੱਲ ਨਰਵਸ ਨਹੀਂ ਕਰਦੇ ਜਾਂ ਫਿਰ ਗੱਲ ਸੁਣਾ, ਮੈਂ ਪਿਆਰ ਵਾਲੀ ਗੱਲ ਸੁਣਾ ਦਿੰਦਾ ਹਾਂ ਕੁੜੀ ਵੱਲੋਂ। ਹਾਂ ਜਾਣਦਾ ਨਹੀਂ ਤੂੰ ਸੱਜਣਾ ਤੇਰੇ ਉੱਤੇ ਕਿੰਨਾ ਮਰਦੀਆਂ, ਕਿਤੇ ਪੈ ਜੇ ਨਾ ਵਿਛੋੜਾ ਚੰਨ ਵੇ, ਬਸ ਇਸੇ ਗੱਲੋਂ ਡਰਦੀਆਂ, ਤੈਨੂੰ ਰਤਾ ਪਰਵਾਹ ਨਾ ਕੋਈ, ਉੱਤੋਂ ਰੱਬ ਹੋਇਆ ਬੇਫਿਕਰਾ, ਤੁਹਾਡੇ ਦੋਹਾਂ ਦੀਆਂ ਮਿਹਰਬਾਨੀਆਂ, ਰੰਗ ਪਿਆਰਾਂ ਵਾਲਾ ਹੋਇਆ ਫਿਕੜਾ, ਰੰਗ ਪਿਆਰਾਂ ਵਾਲਾ ਹੋਇਆ ਫਿਕੜਾ, ਹੋ
ਕਿਹੜਾ ਹੋ ਗਿਆ ਕਸੂਰ ਦੱਸ ਦੇ ਜਿਹੜਾ ਇਸ਼ਕੇ ਤੋਂ ਪਾਸਾ ਵੱਟਿਆ ਨਾਮ ਬੁੱਲੀਆਂ ਤੇ ਸੌ ਰੱਬ ਦੀ ਰੂਬੀ ਚੱਠਿਆ ਵੇ ਤੇਰਾ ਰੱਟਿਆ ਤੇਰੇ ਪਿਆਰ ਨੇ ਹੀ ਦਿਲ ਭਰਤਾ ਥਾਂ ਹੈ ਨੀ ਵਿਛੋੜੇ ਰੱਖ ਲੂੰ ਇੰਨਾ ਕਰਦੀ ਪਿਆਰ ਚੰਨ ਵੇ ਅੱਖਾਂ ਬੰਦ ਚ ਵੀ ਤੈਨੂੰ ਤੱਕ ਲੂੰ ਅੱਖਾਂ ਬੰਦ ਚ ਵੀ ਤੈਨੂੰ ਤੱਕ ਲੂੰ ਹਾਂ ਇਹਦੀ ਇੱਕ ਬਹੁਤ ਘਣ ਗੱਲ ਹੈ ਕਹਿੰਦਾ ਦੂਰ ਹੋਣ ਦਾ ਨਾ ਲਿਆ ਕਰਨਾ ਦੂਰ ਸਾਂ ਹੋ ਜਾਣਗੇ ਵੇ ਜੇ ਨਾ ਤੁਰੇ ਪਰਛਾਵਾਂ ਬਣ ਕੇ ਵੱਖਰਾ ਹੋ ਜਾਣਗੇ ਵੇ ਵੱਖਰਾ ਹੋ ਜਾਣਗੇ ਵੇ ਹਾਂ ਰੂਬੀ ਨੂੰ ਜਦੋਂ ਮੈਂ ਜੁੜਿਆ ਤਾਂ ਮੈਂ ਇਹਨੂੰ ਉਦੋਂ ਕਹੇ ਮੈਂ ਕਿਹਾ ਤੂੰ ਨਾ ਬੀਤ ਬਲਜੀਤ ਬਾਈ ਵਰਗਾ ਲੱਗਦਾ ਹਾਂ ਮੈਂ ਬਾਈ ਨੂੰ ਮਤਲਬ ਕਿ ਬਹੁਤ ਸੁਣਿਆ ਇਹ ਬਾਈ ਨੂੰ ਸੁਣਦਾ ਬਹੁਤਾ ਹੁਣ ਮੈਨੂੰ ਬਾਅਦ 'ਚ ਸਾਰਾ ਪਤਾ ਲੱਗਿਆ ਨਾ ਤੇ ਸੱਚੀ ਇਹਦਾ ਬੀਤ ਬਲਜੀਤ ਬਾਈ ਵਾਲਾ ਟੇਸਟ ਹੈ ਲਿਖਣ 'ਚ ਤੇ ਉਹ ਜਿਹੜੀ ਕਿ ਬਹੁਤ ਵੱਡੀ ਕਲਮ ਹਾਂ ਉਹ ਤਾਂ ਮਤਲਬ ਕਿ ਸਹੀ ਹੈ ਨਾ ਤੇ ਜੇ ਮੈਨੂੰ ਲੱਗਦਾ ਤੂੰ ਉਹਦੇ ਨੇੜੇ ਤੇੜੇ ਵੀ ਲਿਖੀ ਗਿਆ ਜਿਵੇਂ ਤੂੰ ਹੁਣ ਲਿਖਦਾ ਉਹਦੇ ਬਹੁਤ ਘੈਂਟ ਗਾਣੇ ਰੂਬੀ ਕਰੀ ਬੈਠਾ ਗਾਂ ਵੀ ਇੱਕ ਤਾਂ ਦੋ ਗੱਭਰੂ ਦਾ ਨਾਮ ਹਾਂ ਇੱਕ ਗੱਭਰੂ ਦਾ ਨਾਮ ਤੇ ਗਾਂ ਲੱਖੀ ਇਹਦੇ ਹੋਰ ਰਿਲੀਜ਼ ਹੋ ਰਹੇ ਨੇ ਗਾਣੇ ਉਹਦੇ ਨਾਲ ਵੀਰੇ ਨਾਲ ਵੀ ਇਹ ਜੇ ਗੀਤਕਾਰ ਵੀ ਇਹਦੇ ਗਾਣੇ ਆ ਰਹੇ ਗੁਰਮੀਤ ਨਾਲ ਆਏ ਗੁਰਮੀਤ ਨਾਲ ਆਏ ਅੱਛਾ ਰੂਬੀ ਕਾਫੀ ਵਾਲੇ ਵੀਰੇ ਮੈਂ ਨਾ ਅਸਲ ਮੈਂ ਮਤਲਬ ਇੱਕ ਹੁੰਦਾ ਵੀ ਮੇਰਾ ਇੱਕ ਤਾਂ ਕੋਸ਼ਿਸ਼ ਹੁੰਦੀ ਮੈਂ ਰੋਜ਼ ਲਿਖਾਂ ਪਰ ਅਸਲ ਮੈਂ ਮੇਰਾ ਨਾ ਹੁੰਦਾ ਵੀ ਜ਼ਿਆਦਾ ਲਿਖਣ ਦਾ ਜਿਹੜਾ ਹੈਗਾ ਮੈਨੂੰ ਲੱਗਦਾ ਪਹਿਲਾਂ ਮੈਂ ਇੱਕ ਜਿਵੇਂ ਸਾਡਾ ਪਹਿਲਾਂ ਪੁਰਾਣਾ ਘਰ ਹੁੰਦਾ ਮੈਂ ਉੱਥੇ ਲਿਖਦਾ ਸੀ ਸਾਡੇ ਜਦੋਂ ਐਂ ਸੋਚਦੇ ਵੀ ਨਵਾਂ ਪਾਉਣਾ ਹੁਣ ਘਰ ਫਿਰ ਮੈਨੂੰ ਐਂ ਲੱਗਦਾ ਸ਼ਾਇਦ ਮੇਰੇ ਤੋਂ ਹੁਣ ਗਾਣੇ ਬਣਦੇ ਨਹੀਂ ਕਿਉਂਕਿ ਮੈਂ ਇੱਥੇ ਬਹਿ ਕੇ ਲਿਖ ਸਕਦਾ ਹੈ ਨਾ ਪਰ ਹੁਣ ਮੇਰਾ ਹੁੰਦਾ ਵੀ ਮੈਂ ਨਾ ਮੇਰੀ ਕਲਾਸ ਹੁੰਦੀ ਆ ਪਟਿਆਲੇ ਮਿਊਜ਼ਿਕ ਦੀ ਉਹ ਮਤਲਬ ਕਿ ਮਤਲਬ ਘੰਟਾ ਇੱਕ ਆਪਾਂ ਜਦੋਂ ਲਿਖਦੇ ਹਾਂ ਮੇਰੇ ਹਿਸਾਬ ਨਾਲ ਆਪਾਂ ਵਿਹਲੇ ਹੋਣੇ ਚਾਹੀਦੇ ਆ ਨਾ ਵੀ ਆਪਾਂ ਕਿਉਂਕਿ ਘਰੇ ਲਿਖਦਾ ਫੋਨ ਤੇ ਮੈਸੇਜ ਆ ਗਿਆ ਸ਼ਾਇਦ ਟੁੱਟ ਜਾਂਦਾ ਹੈ ਨਾ ਲਿੰਕ ਉਹ ਮਤਲਬ ਕਿ ਉਦੋਂ ਜਦੋਂ ਮੈਂ ਘੰਟਾ ਹੁੰਦਾ ਮਤਲਬ ਨਾ ਮੈਂ ਉਦੋਂ ਫੋਨ ਚਲਾਉਂਦਾ ਆਪਾਂ ਬੰਦਾ ਜਦੋਂ ਜਾ ਰਿਹਾ ਹੁੰਦਾ ਨਾ ਮੈਂ ਉਦੋਂ ਗਾਣੇ ਬਣਾਉਣਾ ਮਤਲਬ ਕਿ ਸਾਰੀ ਆਉਂਦੇ ਹੋਏ ਵੀ ਦੋ ਘੰਟੇ ਹੁੰਦੇ ਨੇ ਮਤਲਬ ਰੋਜ਼ ਇੱਕ ਦਿਨ ਛੱਡ ਕੇ ਮੈਂ ਉਦੋਂ ਫਿਰ ਮੇਰੀ ਕੋਸ਼ਿਸ਼ ਹੁੰਦੀ ਮੈਂ ਚਾਰ ਪੰਜ ਵਾਣੇ ਇਕੱਠੇ ਕਰ ਲਾਂ ਜਾਂ 27 ਬਣ ਗਈ ਫਿਰ ਤਾਂ ਚੱਲ ਬੰਦਾ ਜਹਾਂ ਲਿਖ ਲੈਂਦਾ ਵੀ ਮੇਰਾ ਉਦੋਂ ਹੁੰਦਾ ਮੈਂ ਹੁੱਕ ਲੈਂਦਾ ਇਕੱਠੀਆਂ ਕਰਦਾ ਉਦੋਂ ਆ ਜਾਓ ਬਾਈ ਆ ਜਾਓ ਆਓ ਜੀ ਆਓ ਦੋ ਮਿੰਟ ਗੈਸਟ ਆਏ ਨੇ ਉਹਨਾਂ ਨੂੰ ਆਈ ਬਿਠਾ ਲੈਣਾ ਆ ਜਾਓ ਬਾਈ ਕੀ ਹਾਲ ਨੇ ਠੀਕ ਹੋ ਅਸੀਂ ਇੱਕ ਰਿਕਾਰਡਿੰਗ ਕਰ ਰਹੇ ਹਾਂ ਇੱਥੇ ਬਹਿ ਜਾਓ ਇਹ ਆਪਣੇ ਭਰਾ ਨੇ ਆਪਾਂ ਮਿਲਦੇ ਹਾਂ ਹਨਾ ਤੇ ਰੂਬੀ ਇਹ ਹੁਣ ਤੂੰ ਇਹ ਪਹਿਲਾਂ ਗੱਲ ਕਲੀਅਰ ਹੋ ਗਈ ਹੁੰਦਾ ਮਤਲਬ ਮੇਰਾ ਇਹ ਤੂੰ ਜਦੋਂ ਕਲਾਸ ਹੁਣ ਮਿਊਜ਼ਿਕ ਸਿੱਖ ਰਿਹਾ ਹੁਣ ਹਾਂਜੀ ਮੈਂ ਕਲਾਸ ਲੱਗ ਹੁੰਦੀ ਹੈ ਵੀਰੇ ਪਟਿਆਲੇ ਆਉਣੀ ਕਿੰਨਾ ਤੂੰ ਸਿੱਖ ਰਿਹਾ ਸਤਵੰਤ ਰਮਾਨ ਜੀ ਨੇ ਵੀਰੇ ਅੱਛਾ ਉਹਨਾਂ ਹਾਂਜੀ ਨਹੀਂ ਮੈਂ ਜਿਹੜਾ ਪੁੱਛਦਾ ਸੀ ਨਾ ਜਿਵੇਂ ਅਖੀਰਲੇ ਅੱਖਰ ਨਾਲ ਅੱਖਰ ਮਿਲਣਾ ਉਹਨੂੰ ਕਾਫੀ ਆ ਕਹਿੰਦੇ ਨੇ ਦੱਸ ਹਾਂਜੀ ਹਾਂ ਵੀ ਉਹ ਕਈ ਹੁਣ ਆਮ ਤੌਰ ਤੇ ਟੁੱਟ ਜਾਂਦੇ ਨੇ ਲੋਕਾਂ ਦੇ ਉਹਦੇ ਉੱਤੇ ਕਿੰਨਾ ਕੁ ਧਿਆਨ ਰੱਖਦਾ ਨਹੀਂ ਹਲੇ ਤੱਕ ਕਿਰਪਾ ਵੀ ਟੁੱਟਿਆ ਨਹੀਂ ਹਲੇ ਤੱਕ ਮੇਰਾ ਕਈ ਵਾਰ ਜਦੋਂ ਹੁਣ ਟੁੱਟਦਾ ਉਦੋਂ ਆ ਜਦੋਂ ਮਤਲਬ ਕਿ ਲਾਸਟ ਕਈ ਵਾਰ ਇੰਗਲਿਸ਼ ਸ਼ਬਦ ਨਹੀਂ ਹੁੰਦਾ ਲਾਸਟ 'ਚ ਉੱਥੇ ਬਹੁਤ ਟੁੱਟਦਾ ਉੱਥੇ ਮੈਨੂੰ ਆਉਂਦੇ ਫਿਰ ਮੈਂ ਉੱਥੇ ਗੂਗਲ ਕਰ ਲੈਂਦਾ ਹੁੰਦਾ ਮਤਲਬ ਕਿ ਰਾਈਮ ਜੋਨ ਇੱਕ ਮਤਲਬ ਕਿ ਉੱਥੇ ਫਿਰ ਮੈਂ ਭਰ ਲੈਂਦਾ ਹੁੰਦਾ ਮਤਲਬ ਕਿ ਉੱਥੇ ਫਿਰ ਆ ਜਾਂਦੀ ਆ ਕਹਾਣੀ ਸੈੱਟ ਰੋਜ਼ ਲਿਖਦਾ ਹਾਂਜੀ ਇੱਕ ਦਿਨ ਛੱਡ ਕੇ ਜਦੋਂ ਪਟਿਆਲੇ ਲਿਖਦਾ ਰੋਜ਼ ਆ ਇੱਕ ਲੈਂਦਾ ਇਕੱਠੀਆਂ ਹੋ ਗਈਆਂ ਫਿਰ ਮੈਂ ਉਹਨਾਂ ਨੂੰ ਅਗਲੇ ਦਿਨ ਲਿਖ ਲੈਂਦਾ ਫਿਰ ਹੁਣ ਜਿਵੇਂ ਤੂੰ ਚੰਡੀਗੜ੍ਹ ਆਇਆ ਹੋਇਆ ਚਾਰਾਂ ਪੰਜਾਂ ਦਿਨਾਂ ਦਾ ਫਿਰ ਉਹਨਾਂ ਫਿਰ ਮੈਂ ਉਹਦੇ ਸਿੱਖਦਾ ਰਹਿਣਾ ਗੱਲਾਂ ਫਿਰ ਮੈਂ ਨੋਟ ਕਰਦਾ ਵੀ ਕੀ ਗੱਲ ਵਧੀਆ ਉਹਨੂੰ ਲਿਖਦਾ ਬਾਅਦ ਚੋਂ ਲਿਖਣ ਵਾਲਾ ਟਾਈਮ ਉਹੀ ਆ ਮੇਰਾ ਵੀ ਜਦੋਂ ਮਤਲਬ ਉਹ ਘੰਟਾ ਮਤਲਬ ਮੈਂ ਸੋਚਦਾ ਐ ਮੇਰਾ ਨਾ ਜਿਵੇਂ ਮੰਨ ਲਓ ਆਪਾਂ ਕੋਈ ਲਾ ਲਓ ਸੂਟਾਂ ਵਾਲੀ ਦੁਕਾਨ ਤੇ ਹੀ ਵੱਗ ਗਿਆ ਨਾ ਉੱਥੇ ਮੈਂ ਕਈ ਵਾਰ ਪੁੱਛ ਲੈਂਦਾ ਵੀ ਜਿਵੇਂ ਹੁਣ ਮਤਲਬ ਸੂਟਾਂ 'ਚ ਲੋਨ ਦੇ ਵੀ ਕਈ ਵਾਰ ਹੁੰਦੇ ਨੇ ਵੀ ਆਹ ਨਵੀਂ ਆਈ ਆ ਮੈਂ ਮਤਲਬ ਕਿ ਐਵੇਂ ਇਕੱਠੇ ਕਰਦਾ ਰਹਿਣਾ ਸ਼ਬਦ ਹੈ ਨਾ ਵੀ ਇੱਕ ਮੈਂ ਗਾਣਾ ਉਹਦੇ 'ਚ ਮਤਲਬ ਕਿ ਮੈਂ ਘੈਂਟ ਪਾਈ ਤੁਹਾਨੂੰ ਵਧੀਆ ਲੱਗੋ ਆਪਾਂ ਗਾਹਾਂ ਹਲੇ ਕਾਹਨੂੰ ਰਿਵੀਲ ਕਰਨੀ ਹੈ ਵੀ ਉਹਦੇ 'ਚ ਇੱਕ ਨਵਾਂ ਸ਼ਬਦ ਪਾਇਆ ਉਸ ਵਧੀਆ ਲੱਗੋ ਮਤਲਬ ਕਿ ਐਵੇਂ ਮੈਂ ਜੋੜਦਾ ਰਹਿਣਾ ਗੱਲਾਂ ਹਾਂ ਵੀ ਬਾਅਦ 'ਚੋਂ ਫਿਰ ਉਹਨਾਂ ਨੂੰ ਜਦੋਂ ਲਿਖਦਾ ਰਹਿਣਾ ਮੈਂ ਨੋਟਸ ਦੇ ਵਿੱਚ ਵੈਸੇ ਲਿਖ ਲੈਂਦਾ ਗੱਲਾਂ ਪਰ ਜਦੋਂ ਫਿਰ ਮੈਂ ਬਣਾਉਣਾ ਹੁੰਦਾ ਫਿਰ ਮੈਂ ਪੜ੍ਹ ਕੇ ਅੱਛਾ ਜਾਨੀ ਕਿ ਇਕੱਠਾ ਗਾਣਾ ਨਹੀਂ ਲਿਖਦਾ ਨਾ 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 ਇੱਕ ਵਾਰ ਸ਼ੁਰੂ ਕਰ ਲਿਆ ਪੂਰਾ ਤਾਂ ਕਰਦਾ ਹੂੰ ਅੱਛਾ ਵੀ ਉਹ ਗੱਲਾਂ ਇਕੱਠੀਆਂ ਕਰਦਾ ਰਹਿਣਾ ਵੀ ਗਾਣੇ 'ਚ ਪਾਉਣ ਲਈ ਜਦੋਂ ਸ਼ੁਰੂ ਕਰਦਾ ਤੇ ਅਕਸਰ ਸਾਰੇ ਗਾਣਾ ਪੂਰਾ ਹੀ ਹੋ ਜਾਂਦਾ ਉਹਦੇ ਹਾਂਜੀ ਮੈਂ ਹੋ ਜਾਂਦਾ 20 ਮਿੰਟ 'ਚ ਪੂਰਾ ਸਾਰਾ ਲਿਖ ਕੇ ਰੱਖਦਾ ਹਾਂਜੀ ਜਾਨੀ ਕਿ 27 ਅੰਤਰਾ ਲਿਖ ਕੇ ਨਹੀਂ ਨਾ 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 ਵੀਰੇ ਮੈਂ ਪੂਰਾ ਲਿਖਦਾ ਮੈਥੋਂ ਬਣਦਾ ਨਹੀਂ ਜੇ ਇੱਕ ਵਾਰੀ ਛੱਡਦਾ ਫਿਰ ਮੈਥੋਂ ਬਣਦਾ ਨਹੀਂਗਾ ਹੁਣ ਲਿਖਣਾ ਕਰਤੇ ਕਾਪੀ ਤੇ ਫੋਨ ਤੇ ਪਹਿਲਾਂ ਨੋਟਸ 'ਚ ਫਿਰ ਫੋਨ ਤੇ ਕਾਪੀ ਤੇ ਉਤਾਰਦਾ ਹਾਂ ਹਾਂ ਕਾਪੀ ਤੇ ਉਤਾਰਦਾ ਵੀਰੇ ਮੇਰੀ ਜ਼ਿਆਦਾਤਰ ਥੋੜੀ ਜ਼ਿਆਦੇ ਭਲੱਕੜਾ ਮੈਂ ਭੁੱਲ ਜਾਂਦਾ ਕਾਪੀਆਂ ਕਿਆ ਭਰਤੀਆਂ ਕਾਪੀਆਂ ਮੈਂ ਭਰਤੀਆਂ ਵੀਰੇ 6ਵੀਂ ਕਾਪੀ ਲੱਗੀ ਹੋਈ ਆ ਚਲੋ ਵਧੀਆ ਕਾਪੀਆਂ ਜਿਹੜੀਆਂ ਨਾ ਉਹ ਗੀਤਕਾਰ ਦਾ ਧੁਰਾ ਹਾਂਜੀ ਉਹ ਇੱਕ ਅਮਾਨਤ ਵੀ ਆ ਨਾ ਉਹਨਾਂ ਨੂੰ ਦੇਖ ਕੇ ਮਿਹਨਤ ਮਤਲਬ ਕਿ ਮੈਂ ਦੇਖਦਾ ਰਹਿਣਾ ਜਦੋਂ ਵੀ ਇੰਨੀਆਂ ਕਾਪੀਆਂ ਹੋ ਗਈਆਂ ਉਹਨਾਂ ਨੂੰ ਇੱਕ ਮਿਹਨਤ ਮਤਲਬ ਕਿ ਬੰਦੇ ਨੂੰ ਸਾਹਮਣੇ ਹੁੰਦੀ ਰਹਿੰਦੀ ਆ ਨਾ ਮੇਰਾ ਜਾਨੀ ਕਿ ਮੇਰੀ ਮਾੜੀ ਆਦਤ ਪਈ 2 ਸਾਲ ਪਹਿਲਾਂ ਨਾ ਕਾਪੀਆਂ ਤੇ ਲਿਖਣਾ ਬੰਦ ਕਰਤਾ ਠੀਕ ਹੈ ਜੀ ਫੋਨ ਤੇ ਲਿਖੀ ਦੇ ਆਪਾਂ ਸਾਰੇ ਲੈ ਰਹੇ ਮੈਂ ਉਵੇਂ ਹੀ ਤੇ ਇੱਕ ਨਾ ਬੰਦੇ ਨੂੰ ਕਈ ਵਾਰੀ ਮਹਿਸੂਸ ਹੁੰਦਾ ਹੁਣ ਨਾ ਪਿਛਲੇ ਹਫ਼ਤੇ ਕੁਛ ਗਾਣੇ ਰਿਕਾਰਡ ਕਰਨੇ ਸੀ ਤਾਂ ਮੈਂ ਉਹ ਪਿਛਲੀ ਕਾਪੀ 'ਚੋਂ ਕੋਈ ਗਾਣਾ ਯਾਦ ਆ ਗਿਆ ਮੈਂ ਖੋਲ੍ਹ ਕੇ ਫੋਲਿਆ ਤਾਂ ਉਦੋਂ ਮੈਨੂੰ ਨਾ ਵਿਰਾਗ ਜਾਂ ਮੋਹ ਜਿਹਾ ਆਇਆ
ਉਹਦੇ ਮੈਂ ਇੱਥੇ ਲਾਡੀ ਕਾਂਗੜ ਮਿਲਿਆ ਤਾਂ ਇਕੱਠੇ ਹੀ ਸੀ ਅਸੀਂ ਉਹਨੂੰ ਕਿਹਾ ਮੈਂ ਕਿਹਾ ਯਾਰ ਲਾਡੀ ਵੀ ਹੁਣ ਕਾਪੀਆਂ ਦੁਬਾਰੇ ਲਿਖਿਆ ਕਰਨਾ ਹਾਂ ਕਾਪੀਆਂ ਦੇ ਸੱਚੀ ਜਿਹਾ ਮਹਿਸੂਸ ਹੋਇਆ ਉਹਦੇ ਹਨਾ ਹੁਣ ਮੈਂ ਕੋਸ਼ਿਸ਼ ਕਰਾਂ ਵੀ ਸਾਰਾ ਮੈਟਰ ਤਾਰਨਾ ਉਹਨੂੰ ਆਪਾਂ ਜਾਇਦਾਦ ਹਨਾ ਕਿ ਗੀਤਕਾਰ ਦੀ ਕਾਪੀਆਂ ਮੈਂ ਵੀ ਯਾਰ ਇੱਕ ਹਾਂ ਇੱਕ ਹੁੰਦਾ ਨਾ ਜਿਵੇਂ ਆਪਾਂ ਕਹਿੰਦੇ ਆਪਾਂ ਬਜ਼ੁਰਗਾਂ ਨੇ ਆਪਣਾ ਆਹ ਇਕੱਠਾ ਕਰਿਆ ਉਹ ਮਤਲਬ ਤਾਂ ਗੀਤਕਾਰ ਦਾ ਇੱਕ ਦੌਲਤ ਆ ਹਨਾ ਜੀ ਵੀ ਆਪਾਂ ਨੇ ਆਹ ਇਕੱਠੀ ਕਰੀ ਆ ਕਿਉਂਕਿ ਉਹ ਇੱਕ ਲਿਖਤ ਇਹੀ ਜੀ ਆ ਜਿਵੇਂ ਵੀਰੇ ਗਾਉਣਾ ਨਹੀਂ ਕਿਸੇ ਨੂੰ ਗਾਉਣਾ ਨਹੀਂ ਉਹ ਤਾਂ ਸਿੱਖ ਲੂ 2 ਸਾਲ ਚ ਗਾਉਣ ਲੱਗ ਜੂ ਹਨਾ ਮਤਲਬ ਕਿ ਡਾਂਸ ਨਹੀਂ ਉਹ ਤਾਂ ਕਿਸੇ ਨੂੰ ਐਕਟਿੰਗ ਨਹੀਂ ਉਹਦੀ ਸਿੱਖੇ ਜੋ ਪਰ ਗੀਤਕਾਰੀ ਨਹੀਂ ਮੇਰੇ ਹਿਸਾਬ ਨਾਲ ਸਿੱਖੀ ਜਾਂਦੀ ਹਨਾ ਇਹ ਤੋਂ ਆਉਂਦੀ ਆ ਸਹੀ ਗੱਲ ਵੀ ਮਾੜਾ ਮੋਟਾ ਗੁਣ ਉਹਨੂੰ ਆਪਾਂ ਪੋਲਿਸ਼ ਕਰ ਲਾਂਗੇ ਹਨਾ ਜਿਵੇਂ ਆਪਾਂ ਸ਼ੁਰੂ 'ਚ ਜਿਹੜੇ ਮੇਰੇ ਗਾਣੇ ਦੇਖੋ ਤੇ ਮੈਨੂੰ ਪੜ੍ਹਨ ਨੂੰ ਨਹੀਂ ਜੀ ਕਰਦਾ ਉਹਨਾਂ ਨੂੰ ਵੀ ਉਹਨਾਂ ਨੂੰ ਆਪਾਂ ਪੋਲਿਸ਼ ਕਰੀ ਜਾਂਦਾ ਬਾਈ ਮੈਂ ਜੇ ਆਪਾਂ ਕਹਿੰਦੇ ਵੀ ਲਿਖਣਾ ਸਿੱਖਿਆ ਨਹੀਂ ਜਾਂਦਾ ਹਨਾ ਇਹ ਕੁਦਰਤੀ ਆ ਮਤਲਬ ਕਿ ਮੇਰਾ ਮੈਨੂੰ ਮਿਲੀ ਉਹ ਅਸਲ ਮੇਰੀ ਗੀਤਕਾਰੀ ਹੋਈ ਆ ਕੁਦਰਤੀ ਮਤਲਬ ਕਿ ਮੈਂ ਜਦੋਂ ਪਹਿਲੀ ਵਾਰ ਲਿਖਿਆ ਮੈਨੂੰ ਯਾਦ ਅੱਜ ਮੈਨੂੰ ਹੋ ਗਿਆ ਮੈਂ 13 ਚ ਲਿਖਣ ਲੱਗਿਆ ਸੀ ਮਤਲਬ ਕਿ ਮੈਨੂੰ ਉਹ ਤੋਂ 2 ਸਕਿੰਟ ਪਹਿਲਾਂ ਵੀ ਇਹ ਨਹੀਂ ਸੀ ਪਤਾ ਵੀ ਮੈਂ ਇਹ ਤੋਂ ਬਾਅਦ ਲਿਖਣ ਲੱਗ ਜੂੰਗਾ ਮਤਲਬ ਕਿ ਇੱਕ ਹੁੰਦਾ ਨਾ ਵੀ ਮੈਂ ਕਿਸੇ ਨੂੰ ਆਪਾਂ ਆਈਡਲ ਮੰਨ ਲੈਂਦੇ ਵੀ ਉਹ ਮੈਂ ਉਵੇਂ ਦਾ ਕੰਮ ਕਰਨਾ ਵੀ ਜਾਂ ਆਪਾਂ ਨੂੰ ਮਤਲਬ ਕਿ ਹੋਰ ਤਾਂ ਕੁਝ ਬਣ ਨਹੀਂ ਰਿਹਾ ਯਾਰ ਵੀ ਮੈਂ ਚੱਲ ਇਹੀ ਲਾਈਨ 'ਚ ਆ ਜਾ ਹਨਾ ਜਿਵੇਂ ਕਈਆਂ ਦੀ ਹੁੰਦੀ ਆ ਸੋਚ ਪਰ ਮੈਨੂੰ ਪਤਾ ਨਹੀਂ ਸੀ ਮੈਂ ਸ਼ਾਇਦ ਬਣ ਜੂ ਮੈਂ ਇੰਜੀਨੀਅਰ ਕਰਦਾ ਹੁੰਦਾ ਸੀ ਮੈਨੂੰ ਐਂ ਦੀ ਮੈਂ ਇੱਥੇ ਨੌਕਰੀ ਲੱਗ ਲਾਂਗੇ ਪਰ ਉਹ ਮੈਂ ਹਫ਼ਤੇ ਦੇ ਵਿੱਚ ਜਿੱਦਾਂ ਮੈਂ ਪਹਿਲੇ ਦਿਨ ਲਿਖੇ 4 ਗਾਣੇ ਹਫ਼ਤੇ 'ਚ ਮੈਂ 15-20 ਗਾਣੇ ਲਿਖਤੇ ਤੇ ਹਫ਼ਤੇ ਬਾਅਦ ਮੈਨੂੰ ਸਮਝ ਆਏ ਵੀ ਹੁਣ ਇਹ ਲੈਣ ਆ ਪੱਕੀ ਆਪਣੀ ਵੀ ਮਤਲਬ ਕਿ ਮੈਂ ਕਿਸੇ ਨੂੰ ਲਿਖਿਆ ਪਹਿਲਾਂ ਕੀ ਲਿਖਿਆ ਉਹ ਇੰਨਾ ਕੁ ਪਤਾ ਵੀ ਕਾਲਜ ਤੇ ਦਿਓ ਗਾਣਾ ਪਰ ਯਾਦ ਨਹੀਂ ਹੈਗਾ ਸਹੇਲੀ ਤੇ ਸੀ ਨਾ ਨਾ ਵੀ ਕਾਲਜ ਦੇ ਦਿਨ ਸਹੇਲੀ ਸੁਧੀ ਆਪਣੀ ਸ਼ੁਰੂ ਤੋਂ ਹੀ ਬਸ ਰੱਬ ਨੇ ਸੈਡ ਸੌਂਗ ਸੁਣਾ ਦਿੱਤਾ ਰੱਬ ਨੇ ਹੁਣ ਤੱਕ ਦੂਰ ਇਹਨਾਂ ਨੂੰ ਸਮਝਣਾ ਵੀ ਹੈਗਾ ਕਿ ਨਹੀਂ ਸੈਡ ਸੌਂਗ ਸੁਣਾ ਦੇ ਇੱਕ ਵਾਰ ਸੈਡ ਸੌਂਗ ਕਹਿੰਦਾ ਉਹ ਤੋੜ ਗਈ ਖਡਾਉਣੇ ਵਾਂਗੂ ਦਿਲ ਨਾਲ ਖੇਡ ਕੇ ਛੱਡ ਗਈ ਰਕਾਨੇ ਗੀਤ ਪਿਆਰਾ ਵਾਲਾ ਛੇੜ ਕੇ ਉਹ ਵੀ ਦੱਸ ਸੱਜਣਾ ਤੂੰ ਕਿੱਥੇ ਸੁੱਟ ਦਿੱਤਾ ਜੋ ਗੁਲਾਬ ਸੀ ਫੜਾਇਆ ਤੈਨੂੰ ਰੋੜ ਤੇ ਕੀ ਦਾ ਦੁੱਧ ਦਾ ਗਲਾਸ ਜੂਠਾ ਕਰਤਾ ਹਾਏ ਨੀ ਸਾਡਾ ਦਿਲ ਤੋੜ ਕੇ ਕਰਾਂਗੇ ਗਾਣਾ ਆਹ ਗੱਲਾਂ ਕਰਕੇ ਮੈਂ ਕਹਿੰਦਾ ਇਹ ਬੀਤ ਵਜੀਦ ਬਾਈ ਦਾ ਟੱਚ ਆ ਇਹ ਬਸ ਆਹ ਗੱਲਾਂ ਸੱਚੀ ਕਹਿਣ ਰਹੀ ਇਹ ਪਤਾ ਨਹੀਂ ਕਿਵੇਂ ਲੱਖ ਮੁੱਕਰ ਜਾ ਪਰ ਇਹਦੀ ਗੱਲਬਾਤ ਦਾ ਅਸਰ ਇਹ ਮੈਂ ਮਤਲਬ ਕਿ ਨਾ ਮੈਂ ਜਿਵੇਂ ਹੁਣ ਹੁੰਦਾ ਇੱਕ ਬੰਦਾ ਕਿਤਾਬ ਪੜ੍ਹ ਕੇ ਲਿਖਦਾ ਮੈਂ ਨਾ ਲੋਕਾਂ ਕਰਕੇ ਆਲੇ ਦੁਆਲੇ ਜਿਵੇਂ ਮਾਹੌਲ ਹੁੰਦਾ ਮੈਂ ਉਹਨਾਂ ਨੂੰ ਪੜ੍ਹਦਾ ਰਹਿਣਾ ਵੀ ਜਿਹਦਾ ਦਿਲ ਟੁੱਟਿਆ ਹੁੰਦਾ ਫਿਰ ਮੈਂ ਪੁੱਛਦਾ ਰਹਿਣਾ ਉਹਨੂੰ ਇਹ ਵੀਰ ਤਰਨ ਤਾਰਨ ਜ਼ਿਲ੍ਹੇ ਤੋਂ ਆਇਆ ਤੇ ਬਾਈ ਨੂੰ ਆਪਣੇ ਏਰੀਏ 'ਚ ਤਾਂ ਬਾਈ ਵਾਰਸ ਕਹਿੰਦੇ ਨੇ ਇੰਨਾ ਸੋਹਣਾ ਗਾਉਂਦਾ ਇਹ ਠੀਕ ਹੈ ਸਾਡੇ ਕਿਸੇ ਦੋਸਤ ਆ ਕੋਮਨ ਦੋਨਾਂ ਦਾ ਫਰੈਂਡ ਆ ਸੀ ਅੱਜ ਪਹਿਲੀ ਵਾਰ ਬਾਈ ਤੁਹਾਡਾ ਨਹੀਂ ਕੋਈ ਫੀਲ ਮਹਿਸੂਸ ਹੈ ਕਿ ਗਾਣਾ ਸੁਣਾ ਦਿਓਗੇ ਕਿ ਇੱਥੇ ਆਜੋ ਬਾਈ ਸੁਣਾ ਦਿਓ ਜੇ ਤੁਹਾਡਾ ਦਿਲ ਮੰਨਦਾ ਤਾਂ ਮੈਂ ਕੋਈ ਚੱਕਰ ਨਹੀਂ ਆਜੋ ਫਿਰ ਇੱਥੇ ਉਹ ਵੀ ਹਾਂ ਹਾਂ ਮੈਂ ਤੁਸੀਂ ਬੈਠੋ ਤੁਸੀਂ ਨਹੀਂ ਨਹੀਂ ਆ ਜਾ ਬਾਈ ਬਾਈ ਅਸੀਂ ਕਿਹਾ ਮੈਂ ਕਹਿ ਯਾਰ ਬਾਈ ਹੁਣ ਮਿਲਣ ਆਇਆ ਤੁਹਾਨੂੰ ਜ਼ਰੂਰ ਮਿਲਾ ਦਿਆਂ ਅਸੀਂ ਵੀਡੀਓ ਬੰਦ ਹੀ ਕਰਨਾ ਸੀਗਾ ਆਜੋ ਬਾਈ ਆਜੋ ਤੁਸੀਂ ਕੋਈ ਨਹੀਂ ਭਾਈ ਹੈ ਵੀ ਆਪਣਾ ਤਾਂ ਇੱਕ ਹੋਰ ਆਰਟਿਸਟ ਮੇਰੇ ਕੋਲ ਆਇਆ ਜਿਸ ਇਹ ਵੀਰਾ ਪਹਿਲੀ ਵਾਰ ਮਿਲ ਰਿਹਾ ਇਹਦਾ ਮੈਂ ਤਾਂ ਮੇਰੀ ਬੇਵਕੂਫੀ ਬੰਦੇ ਨੂੰ ਬਿਨਾਂ ਮਿਲੇ ਤੋਂ ਪਹਿਲਾਂ ਹੀ ਕਹਿੰਦਾ ਬਾਈ ਗਾਣਾ ਸੁਣਾ ਦੇ ਤੇ ਵੀਰੇ ਗਾਣਾ ਕੋਈ ਸੁਣਾ ਜਿਹੜਾ ਤੈਨੂੰ ਚੰਗਾ ਲੱਗਦਾ ਗਾਣਾ ਚੰਗਾ ਚੰਗੇ ਸਾਰੇ ਹੀ ਆ ਨਹੀਂ ਜਿਹੜਾ ਤੈਨੂੰ ਇੱਕ ਕਹਿੰਦਾ ਵੀ ਮੈਂ ਯਾਰ ਆਹ ਵੱਧ ਘੈਂਟ ਲੱਗਦਾ ਅੱਛਾ ਮੈਂ ਭਾਜੀ ਵਾਰ ਸਾਹਿਬ ਦਾ ਵਾਹ ਕਿਆ ਬਾਤ ਕਿਉਂਕਿ ਉਹਨਾਂ ਨੂੰ ਜ਼ਿਆਦਾ ਸੁਣਿਆ ਹਨਾ ਭਾਈ ਮੈਨੂੰ ਵੀਰਾ ਦੱਸਦਾ ਵੀ ਫਰਮਾਇਸ਼ ਵੀ ਕਰਤੀ ਨਾ ਹਾਂ ਵੀਰਾ ਦੱਸਦਾ ਵੀ ਸੀ ਜਿਹੜਾ ਸਾਡਾ ਦੋਸਤ ਆ ਬਾਈ ਤਾਂ ਉਹ ਕਹਿੰਦਾ ਸੀਗਾ ਵੀ ਮੁੰਡੇ ਨੂੰ ਵਾਰਸ ਕਹਿੰਦੇ ਆ ਹਨਾ ਸੁਣਾ ਦੇ ਠੀਕ ਆ ਬਾਈ ਇਨਾ ਪਿਆਰ ਨਾ ਸਾਨੂੰ ਕਰੜੀਏ ਨੀ ਇਨਾ ਪਿਆਰ ਨਾ ਸਾਨੂੰ ਕਰੜੀਏ ਨੀ ਬਣ ਪੀੜੀ ਅੱਖਾਂ ਵਿੱਚ ਰੜਕਾਂਗੇ ਹਰ ਸਾਹ ਤੇ ਲਿਖਿਆ ਨਾਮ ਜਾਊ ਨੀ ਤੇਰੇ ਦਿਲ ਵਿੱਚ ਮੁੜ ਮੁੜ ਧੜਕਾਂਗੇ ਇਸ ਇਸ਼ਕ 'ਚ ਮਿਲ ਜਾਊ ਖੁਸ਼ੀ ਕੋਈ ਇਸ ਗੱਲ ਦਾ ਨਾਂ ਇਤਬਾਰ ਕਰੇ ਉਹ ਕਿੱਥੇ ਤੱਕ ਕੋਈ ਭੱਜ ਲੂਗਾ ਇਹ ਤਾਂ ਸੁੱਤਿਆਂ ਤੇ ਵੀ ਵਾਰ ਕਰੇ ਨੀ ਤੇਰੇ ਦਿਲ ਵਿੱਚ ਜਦ ਵੀ ਮੇਰੀਆਂ ਯਾਦਾਂ ਫੇਰੇ ਪਾਉਣਗੀਆਂ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ ਤੇਰੇ ਦਿਲ ਵਿੱਚ ਜਦ ਵੀ ਮੇਰੀਆਂ ਯਾਦਾਂ ਫੇਰੇ ਪਾਉਣਗੀਆਂ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ ਸੁੱਤੀ ਪਈ ਨੂੰ ਹਿਚਕੀਆਂ ਆਉਣਗੀਆਂ ਸੱਚੀ ਜੋਧੇ ਬਾਈ ਦੀ ਗੱਲ ਸੱਚੀ ਹੈ ਯਾਰ ਬਾਈ ਬਹੁਤ ਲਵ ਯੂ ਵੀਰੇ ਯਾਰ ਤੇ ਬਾਈ ਤੁਸੀਂ ਨਾਂ ਜ਼ਰੂਰ ਦੱਸ ਦੇ ਮੈਂ ਤੁਹਾਡਾ ਵਾਰਸੀ ਭਰਿਆ ਹੋਇਆ ਸੱਚੀ ਜੋਗੇ ਦਾ ਜੋਧੇ ਬਾਈ ਨੇ ਮੈਨੂੰ ਦੱਸਤਾ ਵਾਰਸ ਤਾਂ ਮੈਂ ਵਾਰਸੀ ਲੈ ਲਿਆ ਸਣੀ ਪਿਆਰ ਨਾਲ ਸੰਦੀਪ ਸਾਂਝ ਸੰਦੀਪ ਸਾਂਝ ਅੱਗੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕੁਛ ਇਕੱਠੇ ਹੋ ਕੇ ਕਰੀਏ ਅੱਜ ਪਹਿਲੀ ਵਾਰ ਮਿਲੇ ਹਾਂ
खड़े ना जगी फोन बंद आई जाना नहीं नहीं बिजी तो नहीं भाई मसला ठीक है जी फिर आप बंद कर दी हम बी मैं मिलना सत श्री अकाल।